पंजाबी स्टडी पॉइंट 63 वेख रहे सारे ही व्यूअर्स का इस चैनल पर एक बार फिर बहुत बहुत स्वागत। मैं अमरजीत कौर अगली वीडियो लैके आप जी सानू पेश हैगी हाँ। तो इस वीडियो में आपां पंजाबी व्याकरण का अगला विशा किरिया विशेषण की परिभाषा अते उहदियां किस्मां नूं वाचना हैगा। तो असी पहला कर चुके हैं नाम पड़नाम विशेषण अते किरिया इन्हां दी परिभाषा अते किस्मां। जिहड़े विद्यार्थी नवें हैगे ने इस चैनल पर वह इन्हां जिहड़ा है टॉपिक्स नूं वेखण लई इस चैनल की प्लेलिस्ट देव व्याकरण भाग के वीडियोज़ वेख सकते हैं। तो किरिया विशेषण की हुंदा है, असी कल पढ़िया सी किरिया। किरिया की हुंदी है? वो शब्द जिस तो किसी काम का होना जा करना प्रगट होवे असी उसनू किरिया कहिंदे हैगे आ। पर किरिया जा काम करन दा तरीका हर किसी का वक्खरा हुंदा है। जिवें असी जाणदे हैगे आ भी एक जमात दे विच विद्यार्थी हुंदे ने ते हरेक विद्यार्थी जिहड़ा है वक्खो वक्खरा हुंदा है। जिवें असी कहिंदे आ भी राम तेज़ तेज़ पढ़दा है, शाम बहुता ही हौली बोलदा है। तो इस तरह पहला जिहड़ा है वाक उहदे विच किहा है भी तेज़ तेज़ बोलदा है, अगे है हौली बोलदा है। तो हुण तेज़ हौली ये शब्द की दसते हैं भी बोलण की जिहड़ी है वह विशेषता की है, वक्खरता की है। तो यह शब्द ही किरिया विशेषण अखवाउंदे हैगे ने, भाव वो शब्द जिहड़े किरिया दे जिहड़ा है दी विशेषता दसण उन्हां नूं असीं किरिया विशेषण कहिंदे हैगे आ। जां जिहड़े शब्द काम दा समां स्थान दिशा अते कम करन दा प्रकार आदि बयान दे होण उन्हां शब्दां नूं असीं किरिया विशेषण कहिंदे हैगे आ। तां हुण अगे हैगियां ने इहदियां किस्मां किन्नियां हुंदियां ने? 8। तां समझण वाली गल इह हैगी कि किरिया विशेषण है जिहड़ा पहलियां 4 शब्द श्रेणियां जो असीं पढ़ चुके हैगे आ उन्हां दे उल्ट इह अविकारी शब्द है। हुण उह विकारी शब्द क्यों सीगे? क्योंकि वह लिंग वचन अते पुरख के बदल दे नाल अपना रूप बदल लेंदे हैगे ने, नाम भी पड़नाम भी किरिया भी ते विशेषण भी। पर किरिया विशेषण है उहदे उत्ते किसी चीज़ का प्रभाव नहीं लागू हुंदा, उवें ही वरत्या जाता है किरिया विशेषण शब्द। तो अगे हुण असीं इहदियां गल जिहड़ियां किस्मां करनियां हैगियां ने 8 किस्मां हुंदियां ने, कालवाचक किरिया विशेषण, स्थानवाचक किरिया विशेषण, संख्यावाचक किरिया विशेषण, प्रकारवाचक किरिया विशेषण, कारणवाचक किरिया विशेषण, प्रमाणवाचक किरिया विशेषण, निर्णयवाचक किरिया विशेषण, तो लास्ट है निश्चयवाचक किरिया विशेषण। तो पहला है कालवाचक। काल का अर्थ हुंदा है समा, भाव वो शब्द जिहड़े किरिया के वापरन का समा दसदे होण उहनूं असीं कालवाचक किरिया विशेषण दस कहिंदे हैगे आ। तो यह 3 तरीकों का हो सकता है, मतलब कालवाचक सिर्फ यही नहीं भी उहने समा दस भी 8 उस सवेरे 5 बजे उठता है बस 5 बजे ही कला शब्द है भी जिहड़ा कालवाचक किरिया विशेषण, नहीं तो यह कई तरीकों ने दसदा भी। कई बार तो यह निश्चित समा दसदा वाक दे विच, जिवें कहिंदा भी असीं ऐतवार नूं सिर नहाउंदे हैगे आ, ऐतवार शब्द, मैं कल पिंड गया वह हुणे आवेगा। तो इस तरह जिहड़े बहुत सारे शब्द हुंदे ने कदों ऐतवार जदों जद उदों भलके सवेरे 5 बजे 8 बजे है ना, तो यह शब्द की ने कालवाचक किरिया विशेषण हैगे ने। तो इस तों इलावा कई बार जिहड़ा है वाक दे विच समा दस्या हुंदा भी किसी काम नूं समा किन्ना लग्या, तो फिर वह भी कालवाचक किरिया विशेषण हुंदा। जिवें वह लगातार पढ़ता रहा, वह रातों रात ही प्रसिद्ध हो गया, रातों रात ते लगातार भी जिहड़े हैगे ने कालवाचक किरिया विशेषण हैगे ने। इस तों इलावा कई बार किरिया जिहड़ी हैगी आ किरिया विशेषण है वह दोहराया जाता हैगा, मतलब समा दोहराया जाता है। जिवें वह कदी कदाई ही आउंदा है, हुण कदी कदाई शब्द भी कालवाचक किरिया विशेषण है। वह कई कई घंटे टीवी देखता है, कई कई घंटे शब्द की है कालवाचक किरिया विशेषण है। तो अगला है स्थानवाचक किरिया विशेषण। हुण स्थान की हुंदा है? जगह। जिहड़ा शब्द किसी किरिया के वापरन का स्थान दसदा है असीं उसनूं स्थानवाचक किरिया विशेषण कहिंदे हैगे आ।
ਜਿਵੇਂ ਉਹ ਚੰਡੀਗੜ੍ਹ ਰਹਿੰਦਾ ਹੈਗਾ, ਠੀਕ ਹੈ, ਅਤੇ ਉਹ ਮੈਦਾਨ ਵਿੱਚ ਖੇਡ ਰਿਹਾ ਹੈ, ਬੱਚੇ ਮੈਦਾਨ 'ਚ ਖੇਡਦੇ ਹੈਗੇ ਨੇ, ਠੀਕ ਹੈ, ਅਤੇ ਉਹ ਜਿਹੜਾ ਹੈ ਅੰਦਰ ਬੈਠਾ ਟੀ ਵੀ ਵੇਖ ਰਿਹਾ ਹੈਗਾ, ਬੱਚਾ ਛੱਤ 'ਤੇ ਪਤੰਗ ਚੜਾ ਰਿਹਾ ਹੈ, ਛੱਤ 'ਤੇ ਮੈਦਾਨ ਵਿੱਚ ਖੇਡਦਾ ਹੈ, ਮੈਦਾਨ ਇਹ ਸ਼ਬਦ ਕੀ ਨੇ, ਸਥਾਨਵਾਚਕ ਕਿਰਿਆ ਵਿਸ਼ੇਸ਼ਣ ਹੁੰਦੇ। ਤਾਂ ਇਹ ਵੀ ਦੋ ਤਰੀਕਿਆਂ ਦੇ ਨਾਲ, ਜਿਵੇਂ ਪਹਿਲੀ ਗੱਲ ਤਾਂ ਹੈ ਵੀ ਖਾਸ ਸਥਾਨ, ਜਿਵੇਂ ਹੁਣ ਇਹ ਗੱਲ ਕੀਤੀ ਵੀ ਉਹ ਪਟਿਆਲੇ ਰਹਿੰਦਾ ਹੈ ਜਾਂ ਚੰਡੀਗੜ੍ਹ ਰਹਿੰਦਾ ਹੈ, ਤਾਂ ਇਹ ਖਾਸ ਸਥਾਨ ਦੱਸਦਾ। ਪਰ ਕਈ ਵਾਰ ਜਿਹੜੇ ਸ਼ਬਦ ਹੁੰਦੇ ਨੇ ਉਹ ਦਿਸ਼ਾ ਦੱਸ ਦਿੰਦੇ ਨੇ, ਜਿਵੇਂ ਕਹਿੰਦੇ ਹਾਂ ਉਹ ਸਕੂਲੋਂ ਆਇਆ, ਰਾਮ ਚੰਡੀਗੜ੍ਹੋਂ ਸ਼ਾਮ ਨੂੰ ਵਾਪਸ ਆਇਆ। ਹੁਣ ਚੰਡੀਗੜ੍ਹੋਂ ਸ਼ਬਦ ਵੀ ਜਿਹੜਾ ਹੈ ਸਥਾਨਵਾਚਕ ਕਿਰਿਆ ਵਿਸ਼ੇਸ਼ਣ ਆ, ਜਾਂ ਅਸੀਂ ਕਹਿ ਸਕਦੇ ਹਾਂ ਵੀ ਚੋਰ ਹਵਾਲਾਤੋਂ ਭੱਜ ਗਿਆ, ਹੁਣ ਹਵਾਲਾਤੋਂ ਸ਼ਬਦ ਵੀ ਸਥਾਨਵਾਚਕ ਕਿਰਿਆ ਵਿਸ਼ੇਸ਼ਣ ਹੈ। ਤਾਂ ਇਸ ਤਰ੍ਹਾਂ ਦੋ ਕਿਸਮਾਂ ਹੋ ਗਈਆਂ। ਤਾਂ ਅਗਲੀ ਕਿਸਮ ਹੈ ਸਾਡੀ ਪ੍ਰਕਾਰਵਾਚਕ ਜਾਂ ਵਿਧੀਵਾਚਕ, ਭਾਵ ਕੰਮ ਕਰਨ ਦੀ ਜਿਹੜੀ ਹੈ ਕਿਰਿਆ, ਜਿਹੜਾ ਕਰਨ ਦਾ ਤਰੀਕਾ ਕੀ ਹੈ, ਵਿਧੀ ਕੀ ਹੈ। ਜਿਵੇਂ ਇਹਦੇ ਉਦਾਹਰਨਾਂ ਕੀ ਹੈਗੀਆਂ ਨੇ ਵੀ ਮੀਂਹ ਹੌਲੀ ਹੌਲੀ ਪੈ ਰਿਹਾ ਸੀ, ਉਹ ਤੇਜ਼ ਤੇਜ਼ ਪੜਦਾ ਹੈ, ਉਹ ਹੌਲੀ ਹੌਲੀ ਬੋਲਦਾ ਹੈ। ਹੁਣ ਇਹ ਪ੍ਰਕਾਰ ਹੈਗੀ, ਕਿਸਮ ਦੱਸੀ ਹੈ। ਜਿਵੇਂ ਇਹਦੀ ਉਦਾਹਰਨਾਂ ਵਸਤਨੀਆਂ ਨੇ, ਜਿਸ ਤਰ੍ਹਾਂ ਇਉਂ ਜਿਉਂ ਗਟਾਗਟ ਫਟਾਫਟ ਛੇਤੀ ਸਹਿਜੇ ਜੀਕਰ ਇੱਕਰ ਅੱਬੜ ਵਾਹੇ ਜਲਦੀ ਨਿਰੰਤਰ ਅਸੰਚੇਤ। ਇਹ ਸ਼ਬਦ ਕੀ ਨੇ, ਪ੍ਰਕਾਰਵਾਚਕ ਜਾਂ ਜਿਹੜਾ ਹੈ ਵਿਧੀਵਾਚਕ ਕਿਰਿਆ ਵਿਸ਼ੇਸ਼ਣ ਹੁੰਦੇ ਨੇ। ਤਾਂ ਜਿਵੇਂ ਆਪਾਂ ਸੈਂਟੈਂਸ ਬਣਾਉਂਦੇ ਹਾਂ, ਮੀਂਹ ਹੌਲੀ ਹੌਲੀ ਪੈ ਰਿਹਾ ਸੀ, ਰਾਮ ਨੇ ਗਟਾਗਟ ਦੁੱਧ ਪੀ ਲਿਆ, ਅਚਨਚੇਤ ਹੀ ਮਹਿਮਾਨ ਆ ਗਏ। ਤਾਂ ਇਹ ਕੀ ਨੇ, ਪ੍ਰਕਾਰਵਾਚਕ ਜਾਂ ਵਿਧੀਵਾਚਕ ਕਿਰਿਆ ਵਿਸ਼ੇਸ਼ਣ ਹੈਗੇ ਨੇ। ਅੱਗੇ ਹੈ ਕਾਰਨਵਾਚਕ ਕਿਰਿਆ ਵਿਸ਼ੇਸ਼ਣ। ਹੁਣ ਕਾਰਨਵਾਚਕ ਕੀ, ਕੁਝ ਸ਼ਬਦ ਅਜਿਹੇ ਹੁੰਦੇ ਨੇ ਜਿਹੜੇ ਵਾਕ ਦੇ ਵਿੱਚ ਕਿਰਿਆ ਦੇ ਵਾਪਰਨ ਦਾ ਕਾਰਨ ਦੱਸਦੇ ਨੇ। ਜਿਵੇਂ ਅਸੀਂ ਕਹਿੰਦੇ ਹਾਂ ਸੁਸਤੀ ਕੀਤੀ ਇਸ ਕਰਕੇ ਹੀ ਤੁਸੀਂ ਗੱਡੀ ਨਹੀਂ ਫੜ ਸਕੇ, ਹੁਣ ਇਸ ਕਰਕੇ ਸ਼ਬਦ ਵੀ ਦੱਸਦਾ ਆ ਵੀ ਕਾਰਨ ਕੀ ਆ, ਠੀਕ ਹੈ। ਤਾਂ ਕਿਉਂ, ਕਿਉਂਕਿ, ਇਸ ਲਈ, ਇਸ ਕਰਕੇ, ਇਸ ਵਾਸਤੇ, ਇੰਜ ਕਿੰਜ ਕਿੱਦਾਂ ਕਿਵੇਂ, ਧੁੱਪ ਨਾਲ, ਸਰਦੀ ਨਾਲ, ਭੁੱਖ ਨਾਲ, ਇਹ ਕਾਰਨ ਨੇ। ਅਤੇ ਕਿਰਿਆ ਦੇ ਵਾਪਰਨ ਦਾ ਕਾਰਨ ਦੱਸਣ ਉਹ ਕਹਿੰਦੇ ਨੇ ਕਾਰਨ ਵਾਚਕ ਕਿਰਿਆ ਵਿਸ਼ੇਸ਼ਣ। ਜਿਵੇਂ ਅਸੀਂ ਕਹਿੰਦੇ ਹਾਂ ਭਿਖਾਰੀ ਸਰਦੀ ਕਾਰਨ ਮਰ ਗਿਆ, ਉਹ ਬਿਮਾਰ ਸੀ ਇਸ ਕਰਕੇ ਉਹ ਅੱਜ ਸਕੂਲ ਨਹੀਂ ਆਇਆ, ਉਸਨੇ ਇਸ ਤਰ੍ਹਾਂ ਕਿਉਂ ਕੀਤਾ। ਹੁਣ ਜਿਹੜਾ ਇਸ ਸੈਂਟੈਂਸ ਦੇ ਵਿੱਚ ਤਾਂ ਇਸ ਤਰ੍ਹਾਂ ਜਿਹੜਾ ਹੈ ਕਾਰਨਵਾਚਕ ਕਿਰਿਆ ਵਿਸ਼ੇਸ਼ਣ ਧਿਆਨ ਰੱਖਣਾ ਮਹੱਤਵਪੂਰਨ ਗੱਲ ਹੈ, ਕਿਉਂਕਿ ਇਸ ਤਰ੍ਹਾਂ ਇੱਥੇ ਵੀ ਹੈਗਾ, ਉੱਪਰ ਇੱਥੇ ਉਹਦੀ ਕਿਰਿਆ ਦਾ ਤਰੀਕਾ ਦੱਸ ਰਹੀ ਆ ਉਹ ਗੱਲ, ਪਰ ਇੱਥੇ ਉਹਨੇ ਦੱਸਿਆ ਕਾਰਨ, ਉਸਨੇ ਇਸ ਤਰ੍ਹਾਂ ਕਿਉਂ ਕੀਤਾ, ਠੀਕ ਹੈ। ਤਾਂ ਇੱਥੇ ਇਹ ਕਾਰਨਵਾਚਕ ਕਿਰਿਆ ਵਿਸ਼ੇਸ਼ਣ ਹੈ। ਅੱਗੇ ਹੈ ਪ੍ਰਮਾਣਵਾਚਕ। ਹੁਣ ਪ੍ਰਮਾਣਵਾਚਕ ਜਾਂ ਵਸਤੂਵਾਚਕ, ਇੱਕ ਜਿਹੜਾ ਹੈ ਨਾਮ ਦੀ ਕਿਸਮ ਵੀ ਹੁੰਦੀ ਆ, ਹੈ ਨਾ। ਤਾਂ ਇਸ ਤਰ੍ਹਾਂ ਕਿਰਿਆ ਵਿਸ਼ੇਸ਼ਣ ਸ਼ਬਦ ਵੀ ਜਿਹੜਾ ਹੈ ਦੀ ਇੱਕ ਉਦਾਹਰਣ ਕੀ ਹੈ ਜਾਂ ਉਹਦੀ ਕਿਸਮ ਕੀ ਹੈ, ਪ੍ਰਮਾਣਵਾਚਕ ਹੁੰਦੀ ਹੈ। ਹੁਣ ਇਹ ਆਮ ਤੌਰ 'ਤੇ ਆਊਗੀ ਕਿੱਥੇ, ਜਿੱਥੇ ਕੁ ਜਿਹੜੀ ਹੈ ਅਜਿਹੀਆਂ ਗੱਲਾਂ ਆਉਣਗੀਆਂ ਜਿੱਥੇ ਉਹਨਾਂ ਦਾ ਪ੍ਰਮਾਣ ਬਾਰੇ ਮਿਕਦਾਰ, ਕਿਰਿਆ ਦੇ ਵਾਪਰਨ ਦੀ ਮਿਕਦਾਰ ਦੱਸੀ ਜਾਂਦੀ ਹੋਊਗੀ, ਮਿਣਤੀ ਦੱਸੀ ਹੋਊਗੀ, ਤਾਂ ਉੱਥੇ ਫਿਰ ਅਸੀਂ ਕਹਾਂਗੇ ਕਿ ਇਹ ਪ੍ਰਮਾਣਵਾਚਕ ਕਿਰਿਆ ਵਿਸ਼ੇਸ਼ਣ ਹੈ। ਜਿਵੇਂ ਥੋੜ੍ਹਾ ਬਹੁਤਾ, ਜਿੰਨਾ ਉਨਾ, ਕਿੰਨਾ ਬੜਾ ਹੀ, ਜਰਾ ਕੁ, ਨਿਰਾ, ਅੱਧ ਵਾਟੇ, ਖਚਾ ਖਚ। ਜਿਵੇਂ ਗੱਡੀ ਸਵਾਰੀਆਂ ਨਾਲ ਖਚਾ ਖਚ ਭਰੀ ਹੋਈ ਸੀ, ਬਲਦਾਂ ਨਾਲ ਇੰਨਾ ਨਹੀਂ ਵਹਿ ਜਾਂਦਾ ਜਿੰਨਾ ਟਰੈਕਟਰ ਨਾਲ ਵਹਿ ਜਾਂਦਾ, ਉਹਦੀ ਮਾਤਰਾ ਦੱਸ ਰਿਹਾ, ਠੀਕ ਹੈ। ਤਾਂ ਫਿਰ ਜਿੰਨਾ ਜਿਹੜਾ ਸ਼ਬਦ ਕੀ ਹੈ, ਇਹ ਪ੍ਰਮਾਣਵਾਚਕ ਕਿਰਿਆ ਵਿਸ਼ੇਸ਼ਣ ਹੈਗਾ ਆ। ਤਾਂ ਅੱਗੇ ਹੈ ਸੰਖਿਆਵਾਚਕ। ਹੁਣ ਸੰਖਿਆਵਾਚਕ ਸੌਖਾ, ਇਹਦੇ ਨਾਲੋਂ ਪ੍ਰਮਾਣ ਹੁੰਦਾ ਵੀ ਜਿਹੜੀ ਮਿਕਦਾਰ ਹੋ ਜਾਂਦੀ ਹੈ ਨਾ। ਤਾਂ ਸੰਖਿਆ ਕੀ ਹੈ, ਗਿਣਤੀ ਮਿਣਤੀ ਦੱਸਦਾ, ਜਦੋਂ ਗਿਣਤੀ ਦੱਸਦਾ ਕਿ ਵਾਰੀਆਂ ਦੱਸਦਾ ਵੀ ਕੰਮ ਕਰਨ ਦੀ, ਕਈ ਵਾਰ ਜਿਹੜੀ ਹੈਗੀ ਹੈ ਉਹ ਇਹਦੇ ਵਿੱਚ ਕਿਰਿਆ ਸੰਖਿਆਵਾਚਕ ਕਿਰਿਆ ਵਿਸ਼ੇਸ਼ਣ ਕਿਹੜਾ ਹੁੰਦਾ, ਕਿਰਿਆ ਦੀ ਵਾਰੀ ਜਾਂ ਦੁਹਰਾ ਦੱਸਣ ਵਾਲੇ ਸ਼ਬਦ ਨੇ ਜਿਹੜੇ ਉਹ ਸੰਖਿਆਵਾਚਕ ਕਿਰਿਆ ਵਿਸ਼ੇਸ਼ਣ ਹੁੰਦੇ ਨੇ। ਜਿਵੇਂ ਇੱਕ ਵਾਰ, ਕਈ ਵਾਰ, ਦੁਬਾਰਾ, ਵਾਰ ਵਾਰ। ਜਿਵੇਂ ਅਸੀਂ ਕਹਿੰਦੇ ਹਾਂ ਸੈਂਟੈਂਸ ਦੇ ਵਿੱਚ, ਉਹ ਘੜੀ ਮੁੜੀ ਸਾਡੇ ਵੱਲ ਵੇਖ ਰਿਹਾ ਸੀ, ਪਿਤਾ ਨੇ ਪੁੱਤਰ ਨੂੰ ਵਾਰੀ ਵਾਰੀ ਸਮਝਾਇਆ, ਤਾਂ ਵਾਰੀ ਵਾਰੀ ਸ਼ਬਦ ਹੈ, ਘੜੀ ਮੁੜੀ ਸ਼ਬਦ ਕੀ ਹੈਗਾ, ਇਹ ਨੇ ਸੰਖਿਆਵਾਚਕ ਕਿਰਿਆ ਵਿਸ਼ੇਸ਼ਣ ਹਨ। ਹੁਣ ਉਹ ਕਿਰਿਆ ਵਿਸ਼ੇਸ਼ਣ ਦੀ ਇੱਕ ਹੋਰ ਪਛਾਣ ਕੀ ਹੈਗੀ ਆ, ਉਹ ਕਿਰਿਆ ਤੋਂ ਪਹਿਲਾਂ ਲੱਗਦਾ ਆ, ਠੀਕ ਹੈ, ਧਿਆਨ ਰੱਖਣਾ ਆ। ਅੱਗੇ ਹੈ ਨਿਰਣਾਵਾਚਕ।
ਹੁਣ ਕਿਰਿਆ ਦੇ ਹੋਣ ਜਾਂ ਨਾ ਹੋਣ, ਹਾਂ ਵੀ ਹੋ ਸਕਦਾ ਨਾ ਵੀ ਹੋ ਸਕਦਾ, ਉਹਦਾ ਜਿਹੜਾ ਨਿਰਣਾ ਦਿੰਦੇ ਨੇ ਕੁਝ ਸ਼ਬਦ, ਤਾਂ ਫਿਰ ਉਹ ਵਾਕ ਦੇ ਵਿੱਚ ਨਿਰਣੇਵਾਚਕ ਕਿਰਿਆ ਵਿਸ਼ੇਸ਼ਣ ਦਾ ਰੋਲ ਅਦਾ ਕਰਦੇ ਹੈਗੇ ਨੇ। ਜਿਵੇਂ ਹਾਂ, ਨਾ, ਆਹੋ ਜੀ, ਅੱਛਾ, ਜਿਵੇਂ ਵਾਕ ਵਿੱਚ ਵਰਤਦੇ ਹਾਂ ਅਸੀਂ ਹਾਂ ਜੀ, ਇਸ ਵਾਰ ਮੈਂ ਸਖਤ ਮਿਹਨਤ ਕਰਕੇ ਚੰਗੇ ਨੰਬਰ ਲਵਾਂਗਾ। ਤਾਂ ਅੱਗੇ ਹੈ, ਨਹੀਂ ਜੀ, ਮੈਂ ਕਦੇ ਝੂਠ ਨਹੀਂ ਬੋਲਿਆ। ਅਸੀਂ ਅਗਲੀ ਗੱਲ ਕਹਿ ਸਕਦੇ ਹਾਂ ਵੀ ਹਾਂ ਜੀ, ਅਸੀਂ ਤੁਹਾਨੂੰ ਹੀ ਵੋਟ ਪਾਵਾਂਗੇ। ਹਾਂ ਜੀ, ਨਾ ਜੀ, ਅੱਛਾ ਜੀ, ਹੈ ਨਾ, ਇਹ ਸ਼ਬਦ ਕੀ ਨੇ, ਨਿਰਣੇ ਨਾਲ ਨਿਰਣਾ ਦੱਸਦੇ ਹੈਗੇ ਨੇ, ਤਾਂ ਨਿਰਣੇਵਾਚਕ ਕਿਰਿਆ ਵਿਸ਼ੇਸ਼ਣ ਮੰਨੇ ਜਾਂਦੇ ਹੈਗੇ ਨੇ। ਹੁਣ ਅੱਗੇ ਹੈ ਨਿਸ਼ਚੈਵਾਚਕ। ਹੁਣ ਇਹਦੇ ਵਿੱਚ ਨਿਰਣੇ ਦੇ ਵਿੱਚ ਕੀ ਹੈ, ਹਾਂ ਜਾਂ ਨਾ ਦੋਨੇ ਹੋ ਸਕਦੇ ਨੇ, ਪਰ ਇੱਥੇ ਕੀ ਹੈ, ਪੱਕੀ ਗੱਲ ਹੁੰਦੀ ਹੈ, ਵਿਸ਼ਵਾਸ ਜਾਂ ਨਿਸ਼ਚੈ ਦੇ ਭਾਵ ਹੁੰਦੇ ਨੇ ਜਦੋਂ ਕਿਰਿਆ ਦੇ ਵਾਪਰਨ ਦੇ, ਤਾਂ ਫਿਰ ਉਹ ਨਿਸ਼ਚੈਵਾਚਕ ਕਿਰਿਆ ਵਿਸ਼ੇਸ਼ਣ ਹੁੰਦਾ ਹੈ। ਜਿਵੇਂ ਉਹ ਅੱਜ ਜ਼ਰੂਰ ਆਵੇਗਾ, ਤੁਸੀਂ ਬਿਲਕੁਲ ਠੀਕ ਸੋਚਿਆ, ਹਾਂ ਜੀ, ਅਸੀਂ ਸਭ ਠੀਕ ਠਾਕ ਹਾਂ, ਇਹਦੇ ਵਿੱਚ ਜ਼ਰੂਰ, ਬਿਲਕੁਲ, ਹਾਂ ਜੀ, ਇਹ ਜਿਹੜੇ ਹੈਗੇ ਨੇ ਨਿਸ਼ਚੈਵਾਚਕ ਕਿਰਿਆ ਵਿਸ਼ੇਸ਼ਣ ਹੈਗੇ ਨੇ। ਹੁਣ ਅਗਲੀ ਗੱਲ ਕੀ ਹੈਗੀ ਆ ਕਿ ਕਿਰਿਆ ਵਿਸ਼ੇਸ਼ਣ ਤਿੰਨ ਤਰੀਕਿਆਂ ਦੇ ਨਾਲ ਵਾਕ ਦੇ ਵਿੱਚ ਕੰਮ ਕਰਦਾ ਹੈਗਾ, ਹੁੰਦਾ ਕਿਰਿਆ ਵਿਸ਼ੇਸ਼ਣ ਹੀ ਆ। ਅਤੇ ਇੱਕ ਤਾਂ ਹੁੰਦਾ ਸਧਾਰਨ ਰੂਪ ਦੇ ਵਿੱਚ ਕਿਰਿਆ ਵਿਸ਼ੇਸ਼ਣ ਹੈਗਾ, ਜਿਵੇਂ ਅਸੀਂ ਕਹਿੰਦੇ ਹੈਗੇ ਹਾਂ ਉਹ ਹੌਲੀ ਹੌਲੀ ਤਰਦਾ ਹੈ, ਉਹ ਅਚਨਚੇਤ ਹੀ ਬਿਮਾਰ ਹੋ ਗਿਆ, ਹੈ ਨਾ, ਹੌਲੀ ਹੌਲੀ ਅਤੇ ਅਚਨਚੇਤ। ਹੁਣ ਇਹ ਜਿਹੜੇ ਸ਼ਬਦ ਨੇ ਇਹ ਸਧਾਰਨ ਕਿਰਿਆ ਵਿਸ਼ੇਸ਼ਣ ਦੇ ਰੂਪ ਵਿੱਚ ਵਿਚਰਦੇ ਹੈਗੇ ਨੇ, ਪਰ ਕਦੇ ਕਦੇ ਇਹ ਪ੍ਰਸ਼ਨ ਪੁੱਛਣ ਲਈ ਵੀ ਵਰਤੇ ਜਾਂਦੇ ਨੇ। ਫਿਰ ਇੱਕ ਪ੍ਰਸ਼ਨ ਇੱਕ ਰੂਪ ਹੁੰਦਾ ਇਹਦਾ, ਜਿਵੇਂ ਕਹਿੰਦੇ ਉਹ ਕਦੋਂ ਘਰ ਆਵੇਗਾ, ਕਦੋਂ ਸ਼ਬਦ ਕਿਰਿਆ ਵਿਸ਼ੇਸ਼ਣ ਹੈ, ਪਰ ਇਹਦਾ ਰੂਪ ਕੀ ਹੈ, ਪ੍ਰਸ਼ਨਿਕ, ਉਹ ਕਿੱਧਰ ਗਿਆ, ਹੁਣ ਕਿੱਧਰ ਅਵਸਥਾ ਸਥਾਨ ਪੁੱਛਿਆ ਆ, ਅਤੇ ਹੈ ਪ੍ਰਸ਼ਨ, ਠੀਕ ਹੈ, ਪ੍ਰਸ਼ਨਿਕ ਹੈ, ਇੱਥੇ ਕਿਰਿਆ ਵਿਸ਼ੇਸ਼ਣ ਦੀ ਅਵਸਥਾ ਕੀ ਹੈ, ਪ੍ਰਸ਼ਨਿਕ ਹੈਗੀ ਆ। ਅੱਗੇ ਹੈ ਯੋਜਕ। ਕਈ ਵਾਰ ਕੀ ਹੁੰਦਾ ਹੈ, ਕਿਰਿਆ ਵਿਸ਼ੇਸ਼ਣ ਯੋਜਕ ਦੇ ਰੂਪ ਦੇ ਵਿੱਚ ਵੀ ਕੰਮ ਕਰਦਾ ਹੈ, ਦੋ ਸੈਂਟੈਂਸਾਂ ਨੂੰ ਵੀ ਜੋੜਦਾ ਹੈ, ਜਿਵੇਂ ਜਿੱਥੇ ਸਾਰੇ ਜਾਣਗੇ ਉੱਥੇ ਮੈਂ ਵੀ ਜਾਵਾਂਗਾ। ਹੁਣ ਜਿੱਥੇ ਅਤੇ ਉੱਥੇ ਸਥਾਨ ਦੀ ਗੱਲ ਕਰਦਾ ਨਾ, ਵੀ ਕਿੱਥੇ ਜਾਣਗੇ, ਜਿੱਥੇ ਸਾਰੇ ਜਾਣਗੇ ਉੱਥੇ ਮੈਂ ਵੀ ਜਾਊਂਗਾ। ਤਾਂ ਹੁਣ ਇਹ ਨਾਲੇ ਤਾਂ ਉਹਨੇ ਦੱਸਤਾ ਸਥਾਨ ਦੀ ਗੱਲ ਕੀਤੀ, ਨਾਲੇ ਇਹਨੇ ਦੋ ਵਾਕਾਂ ਨੂੰ ਇੱਕ ਕਰ ਦਿੱਤਾ, ਠੀਕ ਹੈ। ਅੱਗੇ ਹੈ ਤੁਸੀਂ ਜਦੋਂ ਜਾਓਗੇ ਉਦੋਂ ਸੋਨੀ ਵੀ ਜਾਵੇਗਾ। ਹੁਣ ਜਦੋਂ ਅਤੇ ਉਦੋਂ ਇਹ ਸ਼ਬਦ ਵੀ ਕਿਰਿਆ ਵਿਸ਼ੇਸ਼ਣ ਨੇ, ਪਰ ਇਹ ਜਿਹੜੇ ਹੈਗੇ ਨੇ ਯੋਜਕ ਦਾ ਕੰਮ ਵੀ ਕਰਦੇ ਹੈਗੇ ਨੇ, ਉਹ ਕੇਵਲ ਮਿਹਨਤੀ ਹੀ ਨਹੀਂ ਸਗੋਂ ਹੁਸ਼ਿਆਰ ਵੀ ਹੈ। ਤਾਂ ਇਸ ਤਰ੍ਹਾਂ ਜਿਹੜੇ ਹੈਗੇ ਨੇ ਕਿਰਿਆ ਵਿਸ਼ੇਸ਼ਣ ਤਿੰਨ ਰੂਪਾਂ ਦੇ ਵਿੱਚ ਕੰਮ ਕਰਦੇ ਨੇ। ਹੁਣ ਵਿਸ਼ੇਸ਼ਣ ਅਤੇ ਕਿਰਿਆ ਵਿਸ਼ੇਸ਼ਣ ਦੇ ਵਿੱਚ ਉਲਝਣਾ ਨਹੀਂ ਹੈਗਾ, ਵੀ ਵਿਸ਼ੇਸ਼ਣ ਜਿਹੜਾ ਹੈ ਕੀ ਹੁੰਦਾ, ਉਹ ਨਾਮ ਪੜਨਾਮ ਦਾ ਹੁੰਦਾ, ਅਤੇ ਕਿਰਿਆ ਵਿਸ਼ੇਸ਼ਣ ਕਿਰਿਆ ਦੀ ਵਿਸ਼ੇਸ਼ਤਾ ਦੱਸਣ ਵਾਲਾ ਸ਼ਬਦ ਹੁੰਦਾ ਹੈ। ਤਾਂ ਉਮੀਦ ਕਰਦੀ ਹੈਗੀ ਤੁਹਾਨੂੰ ਕਿਰਿਆ ਵਿਸ਼ੇਸ਼ਣ ਬਾਰੇ ਕਾਫੀ ਸਮਝ ਲੱਗ ਗਈ ਹੋਊਗੀ, ਕਿਉਂਕਿ ਕਿਰਿਆ ਵਿਸ਼ੇਸ਼ਣ ਮੇਰੇ ਹਿਸਾਬ ਨਾਲ ਕਾਫੀ ਸੌਖਾ ਹੈਗਾ, ਬਹੁਤਾ ਔਖਾ ਨਹੀਂ ਹੈਗਾ। ਹੁਣ ਆਪਾਂ ਇਹਦੇ ਨਾਲ ਸੰਬੰਧਿਤ ਕੁਝ ਵਸਤੂਨਿਸ਼ਠ ਪ੍ਰਸ਼ਨ ਜ਼ਰੂਰ ਵਾਚਣੇ ਹੈਗੇ ਨੇ, ਤਾਂ ਕਿ ਆਪਣਾ ਇਹ ਵਿਸ਼ਾ ਅਸੀਂ ਜਿਵੇਂ ਪੰਜਾਬੀ 'ਚ ਬੋਲਦੇ ਇੱਟ ਵਰਗਾ ਪੱਕਾ ਹੋ ਜਾਵੇ, ਠੀਕ ਹੈ। ਤਾਂ ਜਿਹੜਾ ਸ਼ਬਦ ਕਿਰਿਆ ਦੀ ਵਿਸ਼ੇਸ਼ਤਾ ਸਮਾਂ ਸਥਾਨ ਜਾਂ ਢੰਗ ਪ੍ਰਗਟ ਕਰੇ ਉਹ ਕੀ ਹੁੰਦਾ ਹੈ, ਉੱਤਰ ਕੀ ਹੈ, ਕਿਰਿਆ ਵਿਸ਼ੇਸ਼ਣ। ਹੁਣ ਅਸੀਂ ਕਿਰਿਆ ਵਿਸ਼ੇਸ਼ਣ ਦੀਆਂ ਕੁਝ ਉਦਾਹਰਣਾਂ ਕਹਿਣ ਦਿਓ। 10 ਵਜੇ, ਸਵੇਰੇ, ਉਹ ਦੁਪਹਿਰੇ, ਹੌਲੀ ਹੌਲੀ, ਕਿਉਂਕਿ, ਇੰਨਾ, ਜਿੰਨਾ, ਇੱਧਰ ਉੱਧਰ। ਹੁਣ ਇਹਦੇ 'ਚ ਸਾਰੀਆਂ ਕਿਸਮਾਂ ਜਿਹੜਾ ਹੈ ਕਿਰਿਆ ਵਿਸ਼ੇਸ਼ਣ ਦੇ ਸਾਰੀਆਂ ਕਿਸਮਾਂ ਦਾ ਜ਼ਿਕਰ ਹੋਇਆ ਹੈਗਾ। ਕਿਰਿਆ ਵਿਸ਼ੇਸ਼ਣ ਕਿੰਨੀ ਪ੍ਰਕਾਰ ਦੇ ਹੁੰਦੇ ਨੇ, ਕੀ ਹੈ, 8 ਪ੍ਰਕਾਰ ਦੇ ਹੁੰਦੇ ਨੇ। ਜਿਹੜੇ ਸ਼ਬਦ ਕਿਰਿਆ ਦੇ ਵਾਪਰਨ ਦੇ ਸਮੇਂ ਬਾਰੇ ਦੱਸਣ, ਉਹ ਕਿਸ ਪ੍ਰਕਾਰ ਦੇ ਕਿਰਿਆ ਵਿਸ਼ੇਸ਼ਣ ਹੁੰਦੇ ਹਨ, ਕੀ ਹੁੰਦੇ ਨੇ, ਕਾਲਵਾਚਕ, ਭਲਕੇ, ਅੱਜ, 20-10, ਬੀਤੇ ਦਿਨ, ਸ਼ਬਦ ਕਿਹੜੀ ਕਿਸਮ ਦੇ ਕਿਰਿਆ ਵਿਸ਼ੇਸ਼ਣ ਹਨ, ਕਾਲਵਾਚਕ। ਹੁਣ ਅੱਗੇ ਆਪਾਂ ਕਾਲਵਾਚਕ ਕਿਰਿਆ ਵਿਸ਼ੇਸ਼ਣ ਦੀਆਂ ਕੁਝ ਉਦਾਹਰਨਾਂ ਦੇਣੀਆਂ ਨੇ। ਕੱਲ੍ਹ, ਭਲਕੇ, ਅੱਜ, ਸਵੇਰੇ, ਸ਼ਾਮੀ, ਪਰਸੋਂ, ਚੌਥ, ਸਮੇਂ ਸਿਰ, ਕਦੀ ਕਦਾਈਂ, ਬੀਤੇ ਦਿਨ, 1999 ਵਿੱਚ ਆਦਿ। ਜਿਹੜੇ ਸ਼ਬਦ ਕਿਰਿਆ ਦੇ ਵਾਪਰਨ ਦੇ ਸਥਾਨ ਬਾਰੇ ਦੱਸਾਂ ਉਹਨੂੰ ਕੀ ਕਹਿੰਦੇ ਆਪਾਂ, ਸਥਾਨਵਾਚਕ ਕਿਰਿਆ ਵਿਸ਼ੇਸ਼ਣ। ਅਤੇ ਅੱਗੇ ਹੈ ਸਥਾਨਵਾਚਕ ਕਿਰਿਆ ਵਿਸ਼ੇਸ਼ਣ ਦੀਆਂ ਕੁਝ ਉਦਾਹਰਨਾਂ। ਇੱਥੇ, ਉੱਥੇ, ਉਰੇ, ਪਰੇ, ਇੱਧਰ, ਉੱਧਰ, ਸੱਜੇ, ਖੱਬੇ, ਉੱਪਰ, ਹੇਠਾਂ, ਵਿਚਕਾਰ, ਹੈ ਨਾ, ਆਦਿ। ਜਿਹੜਾ ਸ਼ਬਦ ਕਿਰਿਆ ਦੀ ਮਿਣਤੀ ਜਾਂ ਮਿਕਦਾਰ ਬਾਰੇ ਦੱਸਣ, ਫਿਰ ਉਹਨੂੰ ਕੀ ਕਹਿੰਦੇ ਨੇ, ਮਿਣਤੀ। ਗੱਲ ਕਰੀਏ ਮੈਂ ਮਿਣਤੀ, ਤਾਂ ਕੀ ਹੈ, ਪ੍ਰਮਾਣਵਾਚਕ ਮਿਣਤੀ ਹੁੰਦੀ ਹੈ, ਜਿਹੜੇ ਚੀਜ਼ ਮਿਲਣ ਵਾਲੀ ਹੋਵੇ, ਤਾਂ ਉਹਨੂੰ ਕਹਿੰਦੇ ਪ੍ਰਮਾਣਵਾਚਕ ਕਿਰਿਆ ਵਿਸ਼ੇਸ਼ਣ।
ਤਾਂ ਪ੍ਰਮਾਣਵਾਚਕ ਕਿਰਿਆ ਵਿਸ਼ੇਸ਼ਣ ਦੀਆਂ ਉਦਾਹਰਨਾਂ ਦੇਣੀਆਂ ਨੇ ਹੁਣ ਆਪਾਂ ਨੇ ਘੱਟ ਵੱਧ ਥੋੜ੍ਹਾ ਬਹੁਤਾ ਰਤਾ ਜਿੰਨਾ ਰਤਾ ਜ਼ਰਾ ਜਿਹੜੇ ਸ਼ਬਦ ਕਿਰਿਆ ਦੇ ਦੁਹਰਾਓ ਜਾਂ ਗਿਣਤੀ ਬਾਰੇ ਦੱਸਦੇ ਹਨ ਉਹ ਕਿਹੜੇ ਪ੍ਰਕਾਰ ਦੇ ਕਿਰਿਆ ਵਿਸ਼ੇਸ਼ਣ ਹੁੰਦੇ ਹਨ ਤਾਂ ਉਹਨਾਂ ਨੂੰ ਗਿਣਤੀ ਕਹਿੰਦਾ ਨਾ ਤਾਂ ਕੀ ਹੈ ਸੰਖਿਆਵਾਚਕ ਹੁਣ ਸੰਖਿਆਵਾਚਕ ਵਿਸ਼ੇਸ਼ਣਾਂ ਦੀਆਂ ਉਦਾਹਰਨਾਂ ਅਕੈਰਾ ਦੂਰਾ ਡਿਉਡਾ ਮੁੜ ਮੁੜ ਕਈ ਵਾਰ ਘੜੀ ਮੁੜ ਯਾਦ ਅੱਗੇ ਹੈ ਪ੍ਰਕਾਰਵਾਚਕ ਕਿਰਿਆ ਵਿਸ਼ੇਸ਼ਣ ਦੀਆਂ ਉਦਾਹਰਨਾਂ ਦੇਣੀਆਂ ਨੇ ਹੌਲੀ ਹੌਲੀ ਸਹਿਜੇ ਸਹਿਜੇ ਧੀਰੇ ਛੇਤੀ ਜਿੱਕਰ ਜਿੱਦਾਂ ਉੱਦਾਂ ਇੱਦਾਂ ਆਦਿ ਕਾਰਨਵਾਚਕ ਕਿਰਿਆ ਵਿਸ਼ੇਸ਼ਣ ਦੀ ਉਦਾਹਰਨ ਕਿਉਂਕਿ ਕਿਉਂ ਇਸ ਕਰਕੇ ਤਦੇ ਹੀ ਮੈਂ ਕੱਲ੍ਹ ਸਾਰਾ ਕੰਮ ਮੁਕਾਇਆ ਸੀ ਇਸ ਵਾਕ ਦੇ ਵਿੱਚ ਕਿਹੜਾ ਸ਼ਬਦ ਕਿਰਿਆ ਵਿਸ਼ੇਸ਼ਣ ਹੈ ਅਤੇ ਉਹ ਕਿਹੜੀ ਕਿਸਮ ਦਾ ਹੈ ਹੁਣ ਕੀ ਹੈ ਕੱਲ੍ਹ ਕੱਲ੍ਹ ਕੀ ਹੈ ਕਿਰਿਆ ਵਿਸ਼ੇਸ਼ਣ ਹੈ ਤਾਂ ਕੱਲ੍ਹ ਕੀ ਹੈ ਕਾਲਵਾਚਕ ਕਿਰਿਆ ਵਿਸ਼ੇਸ਼ਣ ਹੈ ਤੂੰ ਜ਼ਰਾ ਪਰੇ ਹੋ ਕੇ ਬੈਠ ਇਸ ਵਾਕ ਵਿੱਚ ਕਿਰਿਆ ਵਿਸ਼ੇਸ਼ਣ ਕਿਹੜਾ ਹੈ ਅਤੇ ਉਹਦੀ ਕਿਹੜੀ ਕਿਸਮ ਹੈ ਤਾਂ ਪਰੇ ਹੋ ਕੇ ਹੈ ਨਾ ਕਿ ਪਰੇ ਹੋ ਕੇ ਬੈਠ ਤਾਂ ਪਰੇ ਹੋ ਕੇ ਕੀ ਹੈ ਸਥਾਨਵਾਚਕ ਕਿਰਿਆ ਵਿਸ਼ੇਸ਼ਣ ਹੈਗਾ ਅੱਗੇ ਹੈ ਮੇਰੇ ਕੋਲ 10 ਰੁਪਏ ਘੱਟ ਗਏ ਹੁਣ 10 ਰੁਪਏ ਘੱਟ ਗਏ ਇਸ ਵਿੱਚ ਇਸ ਵਾਕ ਦੇ ਵਿੱਚ ਕਿਸ ਪ੍ਰਕਾਰ ਦਾ ਕਿਰਿਆ ਵਿਸ਼ੇਸ਼ਣ ਹੈ ਘੱਟ ਸ਼ਬਦ ਹੈਗਾ ਤਾਂ ਪ੍ਰਮਾਣਵਾਚਕ ਹੈਗਾ ਅੱਗੇ ਹੈ ਮੈਨੂੰ ਘੜੀ ਮੁੜੀ ਤੰਗ ਨਾ ਕਰ ਇਸ ਵਾਕ ਵਿੱਚ ਘੜੀ ਮੁੜੀ ਕਿਸ ਪ੍ਰਕਾਰ ਦਾ ਕਿਰਿਆ ਵਿਸ਼ੇਸ਼ਣ ਹੈ ਘੜੀ ਮੁੜੀ ਵਾਰੀ ਵਾਰੀ ਹੈ ਨਾ ਤਾਂ ਇਹਦਾ ਮਤਲਬ ਕੀ ਹੈ ਸੰਖਿਆਵਾਚਕ ਮੈਨੂੰ ਮੈਂ 2 ਵਾਰ ਦਿੱਲੀ ਦਾ ਸਫ਼ਰ ਕੀਤਾ ਇਸ ਵਾਕ ਵਿੱਚ ਜਿਹੜਾ ਹੈ ਕਿਰਿਆ ਵਿਸ਼ੇਸ਼ਣ ਕਿਸ ਪ੍ਰਕਾਰ ਦਾ ਹੈ ਹੁਣ 2 ਵਾਰ ਸ਼ਬਦ ਕਿਰਿਆ ਵਿਸ਼ੇਸ਼ਣ ਆ ਤਾਂ ਕੀ ਹੈ ਇਹ ਸੰਖਿਆਵਾਚਕ ਹੈ ਤੁਸੀਂ ਹੌਲੀ ਹੌਲੀ ਤੁਰਦੇ ਗਏ ਇਸ ਵਾਕ ਵਿਚਲੇ ਕਿਰਿਆ ਵਿਸ਼ੇਸ਼ਣ ਦੀ ਕਿਸਮ ਦੱਸੋ ਹੁਣ ਹੌਲੀ ਹੌਲੀ ਕੀ ਹੈ ਪ੍ਰਕਾਰਵਾਚਕ ਜਾਂ ਵਿਧੀਵਾਚਕ ਅੱਗੇ ਹੈ ਕਾਰਨਵਾਚਕ ਕਿਰਿਆ ਵਿਸ਼ੇਸ਼ਣ ਕੀ ਦੱਸਦੇ ਹਨ ਕਿਰਿਆ ਦਾ ਕਾਰਨ ਅੱਗੇ ਹੈ ਮੈਂ ਕੰਮ ਨਾ ਕੱਲ੍ਹ ਕਰ ਸਕਿਆ ਨਾ ਅੱਜ ਕਰ ਸਕਾਂਗਾ ਤਾਂ ਉਪਰੋਕਤ ਵਾਕ ਦੇ ਵਿੱਚ ਜਿਹੜਾ ਹੈ ਕਿਰਿਆ ਵਿਸ਼ੇਸ਼ਣ ਕਿਹੜਾ ਹੈਗਾ ਕੱਲ੍ਹ ਅੱਜ ਕੀ ਨੇ ਕਾਲਵਾਚਕ ਉਹ ਕਦੇ ਕਦਾਈਂ ਲੋੜ ਪੈਣ 'ਤੇ ਉਹਨਾਂ ਦੀ ਮਦਦ ਕਰਦਾ ਸੀ ਕਦੇ ਕਦਾਈਂ ਸ਼ਬਦ ਵੀ ਕਾਲਵਾਚਕ ਕਿਰਿਆ ਵਿਸ਼ੇਸ਼ਣ ਹੈ ਅਸੀਂ ਉੱਧਰ ਰਹਿੰਦੇ ਸਾਂ ਅਤੇ ਪਿਤਾ ਜੀ ਇੱਧਰ ਸਨ ਅਤੇ ਇਹਨਾਂ ਵਾਕਾਂ ਦੇ ਵਿੱਚ ਕਿਸ ਪ੍ਰਕਾਰ ਦੇ ਕਿਰਿਆ ਵਿਸ਼ੇਸ਼ਣ ਹਨ ਇੱਧਰ ਅਤੇ ਉੱਧਰ ਕੀ ਨੇ ਸਥਾਨਵਾਚਕ ਕਿਰਿਆ ਵਿਸ਼ੇਸ਼ਣ ਮੈਂ ਗਲਾਸ ਹੌਲੀ ਜਿਹੀ ਰੱਖਿਆ ਸੀ ਜ਼ੋਰ ਨਾਲ ਨਹੀਂ ਇਸ ਪ੍ਰਕਾਰ ਦੇ ਵਿੱਚ ਇਸ ਵਾਕ ਦੇ ਵਿੱਚ ਕਿਹੜੀ ਪ੍ਰਕਾਰ ਦੇ ਕਿਰਿਆ ਵਿਸ਼ੇਸ਼ਣ ਨੇ ਅਤੇ ਹੌਲੀ ਅਤੇ ਜ਼ੋਰ ਨਾਲ ਹੈ ਨਾ ਦੋਨੋਂ ਹੀ ਕਿਰਿਆ ਵਿਸ਼ੇਸ਼ਣ ਨੇ ਤਾਂ ਇਹ ਕੀ ਨੇ ਪ੍ਰਕਾਰਵਾਚਕ ਕਿਰਿਆ ਵਿਸ਼ੇਸ਼ਣ ਹੈਗੇ ਨੇ ਮੈਂ ਇਸ ਲਈ ਪਰਤ ਆਇਆ ਸੀ ਕਿਉਂਕਿ ਮੈਨੂੰ ਜ਼ਰੂਰੀ ਕੰਮ ਸੀਗਾ ਹੁਣ ਇਸ ਵਾਕ ਦੇ ਵਿੱਚ ਕਿਸ ਪ੍ਰਕਾਰ ਦਾ ਕਿਰਿਆ ਵਿਸ਼ੇਸ਼ਣ ਹੈ ਤਾਂ ਇਸ ਲਈ ਜਿਹੜਾ ਸ਼ਬਦ ਹੈ ਕਾਰਨਵਾਚਕ ਕਿਰਿਆ ਵਿਸ਼ੇਸ਼ਣ ਹੈਗਾ ਤਾਂ ਅੱਗੇ ਹੈ ਮੂਰਖ ਲੋਕ ਬਹੁਤਾ ਬੋਲਦੇ ਨੇ ਪਰ ਅਕਲਵੰਦ ਘੱਟ ਤਾਂ ਹੁਣ ਬਹੁਤਾ ਅਤੇ ਘੱਟ ਸ਼ਬਦ ਕੀ ਨੇ ਪ੍ਰਮਾਣਵਾਚਕ ਕਿਰਿਆ ਵਿਸ਼ੇਸ਼ਣ ਨੇ ਉਹ ਹੀ ਤਾਂ ਸ਼ਰਾਰਤੀ ਹੈ ਉਹ ਹੀ ਤਾਂ ਸ਼ਰਾਰਤੀ ਹੈ ਧਿਆਨ ਨਾਲ ਵਾਕ ਪੜ੍ਹਨਾ ਹੈ ਤਾਂ ਆਪਾਂ ਨੇ ਉੱਤਰ ਦੇਣਾ ਉਹ ਹੀ ਤਾਂ ਸ਼ਰਾਰਤੀ ਹੈ ਹੁਣ ਹੀ ਦਾ ਮਤਲਬ ਕੀ ਹੈ ਇੱਥੇ ਨਿਸ਼ਚੈਵਾਚਕ ਕਿਰਿਆ ਵਿਸ਼ੇਸ਼ਣ ਵੀ ਉਹੀ ਸ਼ਰਾਰਤੀ ਹੈ ਹੋਰ ਨਹੀਂ ਕੋਈ ਹੈਗਾ ਤਾਂ ਅਸੀਂ ਹੇਠਾਂ ਬੈਠਦੇ ਹਾਂ ਹੁਣ ਹੇਠਾਂ ਸ਼ਬਦ ਕੀ ਹੈ ਸਥਾਨਵਾਚਕ ਕਿਰਿਆ ਵਿਸ਼ੇਸ਼ਣ ਮੈਂ ਕੱਲ੍ਹ ਦਿੱਲੀ ਗਿਆ ਹੁਣ ਕੱਲ੍ਹ ਸ਼ਬਦ ਕੀ ਆ ਇਹ ਤਾਂ ਹੈ ਕਾਲਵਾਚਕ ਕਿਰਿਆ ਵਿਸ਼ੇਸ਼ਣ ਜੇ ਕਹੀਏ ਵੀ ਦਿੱਲੀ ਹੁਣ ਦਿੱਲੀ ਸਥਾਨ ਦੀ ਗੱਲ ਕਰਤੀ ਤਾਂ ਕੀ ਹੈ ਸਥਾਨਵਾਚਕ ਕਿਰਿਆ ਵਿਸ਼ੇਸ਼ਣ ਅਤੇ ਇਸ ਤੋਂ ਇਲਾਵਾ ਆਪਾਂ ਕੁਝ ਹੋਰ ਵੀ ਉਦਾਹਰਨ ਹੈਗੀਆਂ ਨੇ ਆਪਾਂ ਥੋੜ੍ਹੀ ਜਿਹੀਆਂ ਪੜ੍ਹਦੇ ਹੈਗੇ ਹਾਂ ਅਤੇ ਜਿਹੜੇ ਕਿਰਿਆ ਵਿਸ਼ੇਸ਼ਣ ਤੋਂ ਕੰਮ ਦੇ ਕਿਰਿਆ ਦੇ ਸਥਾਨ ਦਾ ਪਤਾ ਲੱਗੇ ਉਹਨੂੰ ਕੀ ਕਹਿੰਦੇ ਆ ਸਥਾਨਵਾਚਕ ਕਿਰਿਆ ਵਿਸ਼ੇਸ਼ਣ ਜਿਹੜੇ ਕਿਰਿਆ ਵਿਸ਼ੇਸ਼ਣਾਂ ਤੋਂ ਕੰਮ ਦੇ ਹੋਣ ਦੀ ਮਿਣਤੀ ਜਾਂ ਮਿਕਦਾਰ ਪਤਾ ਲੱਗੇ ਉਹਨੂੰ ਕੀ ਕਹਿੰਦੇ ਆ ਪ੍ਰਮਾਣਵਾਚਕ ਕਿਰਿਆ ਵਿਸ਼ੇਸ਼ਣ ਅਤੇ ਪ੍ਰਮਾਣਵਾਚਕ ਕਿਰਿਆ ਵਿਸ਼ੇਸ਼ਣ ਦੇ ਕੁਝ ਉਦਾਹਰਨਾਂ ਥੋੜ੍ਹਾ ਰਤਾ ਕੁ ਘੱਟ ਹੈ ਨਾ ਅਤੇ ਅੱਗੇ ਹੈ ਕਾਰਨਵਾਚਕ ਕਿਰਿਆ ਵਿਸ਼ੇਸ਼ਣ ਦੱਸਣਾ ਹੈਗਾ ਆਪਾਂ ਨੇ ਕਿਉਂਕਿ ਇਸ ਲਈ ਜਿਹੜੇ ਕਿਰਿਆ ਵਿਸ਼ੇਸ਼ਣ ਤੋਂ ਕਿਰਿਆ ਦੇ ਕੰਮ ਦੇ ਹੋਣ ਦੇ ਢੰਗਾਂ ਬਾਰੇ ਪਤਾ ਲੱਗੇ ਉਹਨੂੰ ਕੀ ਕਹਿੰਦੇ ਹਾਂ ਅਸੀਂ ਪ੍ਰਕਾਰਵਾਚਕ ਜਾਂ ਵਿਧੀਵਾਚਕ ਕਿਰਿਆ ਵਿਸ਼ੇਸ਼ਣ ਅਤੇ ਪ੍ਰਕਾਰਵਾਚਕ ਕਿਰਿਆ ਵਿਸ਼ੇਸ਼ਣ ਦੀਆਂ ਉਦਾਹਰਨਾਂ ਦੇਣੀਆਂ ਨੇ ਆਪਾਂ ਨੇ ਹੌਲੀ ਹੌਲੀ ਛੇਤੀ ਇੰਜ ਉਸ ਤਰ੍ਹਾਂ ਅਤੇ ਜਿਹੜੇ ਕਿਰਿਆ ਵਿਸ਼ੇਸ਼ਣਾਂ ਤੋਂ ਕਿਰਿਆ ਦੇ ਕੰਮ ਦੀ ਗਿਣਤੀ ਦਾ ਪਤਾ ਲੱਗੇ ਉਹਨੂੰ ਕੀ ਕਹਿੰਦੇ ਹਾਂ ਸੰਖਿਆਵਾਚਕ ਕਿਰਿਆ ਵਿਸ਼ੇਸ਼ਣ ਅਤੇ ਸੰਖਿਆਵਾਚਕ ਕਿਰਿਆ ਵਿਸ਼ੇਸ਼ਣ ਦੀ ਉਦਾਹਰਨ ਇੱਕ ਇੱਕ ਦੁਆਰਾ ਕਈ ਵਾਰ
ਜਿਹੜੇ ਕਿਰਿਆ ਵਿਸ਼ੇਸ਼ਣਾਂ ਤੋਂ ਕੰਮ ਦੇ ਜਾਂ ਕਿਰਿਆ ਦੇ ਕੰਮ ਦਾ ਪੱਕਾ ਯਕੀਨ ਹੋਵੇ ਉਹਨੂੰ ਕੀ ਕਹਿੰਦੇ ਹਾਂ ਅਸੀਂ? ਨਿਸ਼ਚੈਵਾਚਕ ਕਿਰਿਆ ਵਿਸ਼ੇਸ਼ਣ। ਜਿਹੜੇ ਕਿਰਿਆ ਵਿਸ਼ੇਸ਼ਣ ਕਿਰਿਆ ਦੇ ਹੋਣ ਜਾਂ ਨਾ ਹੋਣ ਬਾਰੇ ਨਿਰਣਾ ਦੇਣ ਉਹਨੂੰ ਕੀ ਕਹਿੰਦੇ ਹਾਂ? ਨਿਰਣੈਵਾਚਕ ਕਿਰਿਆ ਵਿਸ਼ੇਸ਼ਣ। ਤਾਂ ਮੈਂ ਕੱਲ੍ਹ ਜਲੰਧਰ ਜਾਵਾਂਗਾ, ਅਤੇ ਹੁਣ ਕੱਲ੍ਹ ਸ਼ਬਦ ਕੀ ਆ? ਕਾਲਵਾਚਕ ਕਿਰਿਆ ਵਿਸ਼ੇਸ਼ਣ। ਤੁਹਾਨੂੰ ਕਿੰਨਾ ਦੁੱਧ ਚਾਹੀਦਾ ਹੈ, ਹੁਣ ਪੁੱਛਦਾ ਕਿਰਿਆ ਵਿਸ਼ੇਸ਼ਣ ਲੱਭਣਾ ਆਪਾਂ ਨੇ ਵਾਕ ਦੇ ਵਿੱਚੋਂ। ਤੁਹਾਨੂੰ ਕਿੰਨਾ ਦੁੱਧ ਚਾਹੀਦਾ ਹੈ, ਹੁਣ ਕਿਹੜਾ ਕਿਰਿਆ ਵਿਸ਼ੇਸ਼ਣ ਕਿਹੜਾ ਸ਼ਬਦ ਕਿਹੜਾ ਹੈ? ਕਿੰਨਾ, ਜੇ ਆਪਾਂ ਕਿਸਮ ਪੁੱਛੇ ਫਿਰ ਕੀ ਕਹਾਂਗੇ ਆਪਾਂ? ਪ੍ਰਮਾਣਵਾਚਕ। ਉਹ ਮੈਨੂੰ ਨਹੀਂ ਜਾਣਦਾ, ਹੁਣ ਇਹ ਕੀ ਹੈ? ਨਹੀਂ ਸ਼ਬਦ ਕੀ ਹੈ? ਇਹ ਕਿਰਿਆ ਵਿਸ਼ੇਸ਼ਣ ਹੈ। ਅਤੇ ਕਿਹੜਾ ਹੈਗਾ ਹੈ? ਨਿਰਣੈਵਾਚਕ। ਉਹ ਸਵੇਰੇ ਸਵੇਰੇ ਸਾਡੇ ਘਰ ਆਇਆ, ਹੁਣ ਸਵੇਰੇ ਸਵੇਰੇ ਸ਼ਬਦ ਕੀ ਹੈ? ਕਿਰਿਆ ਵਿਸ਼ੇਸ਼ਣ ਹੈਗਾ, ਅਤੇ ਸਵੇਰੇ ਸਵੇਰੇ ਕੀ ਹੈ? ਕਾਲ ਦੱਸਿਆ, ਕਾਲਵਾਚਕ ਕਿਰਿਆ ਵਿਸ਼ੇਸ਼ਣ। ਬੱਚੇ ਕੋਠੇ 'ਤੇ ਪਤੰਗਾਂ ਉਡਾ ਰਹੇ ਸਨ, ਹੁਣ ਕੋਠੇ 'ਤੇ ਸ਼ਬਦ ਕਿਰਿਆ ਵਿਸ਼ੇਸ਼ਣ ਹੈ, ਅਤੇ ਸਥਾਨ ਦੱਸਤਾ ਤਾਂ ਕੀ ਹੈ? ਸਥਾਨਵਾਚਕ ਕਿਰਿਆ ਵਿਸ਼ੇਸ਼ਣ ਹੈ। ਅੱਗੇ ਹੈ ਅਸੀਂ ਬਾਹਰ ਖੜ੍ਹੇ ਹਾਂ, ਇਹਦੇ ਵਿੱਚ ਬਾਹਰ ਸ਼ਬਦ ਕਿਸ ਪ੍ਰਕਾਰ ਦਾ ਕਹਿੰਦਾ ਕਿਰਿਆ ਵਿਸ਼ੇਸ਼ਣ ਹੈ? ਬਾਹਰ ਸਥਾਨ ਦੱਸਿਆ ਨਾ, ਤਾਂ ਕੀ ਹੈ? ਸਥਾਨਵਾਚਕ ਹੈਗਾ। ਉਹ ਪਰਸੋਂ ਆਵੇਗਾ, ਹੁਣ ਇਹਦੇ ਵਿੱਚ ਪਰਸੋਂ ਸ਼ਬਦ ਕਿਹੜਾ ਕਿਰਿਆ ਵਿਸ਼ੇਸ਼ਣ ਹੈ? ਕੀ ਹੈ ਪਰਸੋਂ? ਕੀ ਹੈ? ਕਾਲ ਦੱਸਿਆ, ਹੁਣ ਕਿ ਕਾਲਵਾਚਕ ਕਿਰਿਆ ਵਿਸ਼ੇਸ਼ਣ। ਜਿਵੇਂ ਤੁਸੀਂ ਕਹੋਗੇ ਅਸੀਂ ਉਵੇਂ ਕਰਾਂਗੇ, ਤਾਂ ਹੁਣ ਇਹਦੇ ਵਿੱਚ ਕਿਹੜਾ ਜਿਹੜਾ ਹੈ ਵਿਸ਼ੇਸ਼ਣ ਹੈ? ਨਿਰਣੈਵਾਚਕ। ਅਸੀਂ ਤੁਹਾਨੂੰ ਪਹਿਲਾਂ ਵੀ ਕਈ ਵਾਰ ਸੁਨੇਹਾ ਦੇ ਚੁੱਕੇ ਹੈਗੇ ਹਾਂ, ਕਈ ਵਾਰ ਗਿਣਤੀਵਾਚਕ ਕਿਰਿਆ ਵਿਸ਼ੇਸ਼ਣ ਹੈ। ਉਹ ਬਿਲਕੁਲ ਇਹੋ ਜਿਹਾ ਉਹੀ ਵਿਅਕਤੀ ਹੈ, ਇਹ ਬਿਲਕੁਲ ਉਹੀ ਵਿਅਕਤੀ ਹੈ, ਹੁਣ ਉਹ ਬਿਲਕੁਲ ਕਿਹਾ ਨਾ ਨਿਸ਼ਚੈਵਾਚਕ ਕਿਰਿਆ ਵਿਸ਼ੇਸ਼ਣ ਹੈ। ਕੀ ਤੁਸੀਂ ਮੈਨੂੰ ਨਹੀਂ ਜਾਣਦੇ, ਤਾਂ ਹੁਣ ਕੀ ਹੈ? ਨਿਰਣੈਵਾਚਕ ਕਿਰਿਆ ਵਿਸ਼ੇਸ਼ਣ ਹੈ। ਤੁਸੀਂ ਚੋਰੀ ਕੀਤੀ ਹੈ ਇਸ ਲਈ ਸਜ਼ਾ ਵੀ ਭੁਗਤੋਂਗੇ, ਹੁਣ ਇਹ ਕੀ ਹੈ? ਕਾਰਨਵਾਚਕ ਕਿਰਿਆ ਵਿਸ਼ੇਸ਼ਣ ਹੈ। ਸ਼ੀਲਾ ਬਹੁਤ ਮਿਹਨਤੀ ਹੈ, ਬਹੁਤ ਘੱਟ, ਹੈ ਨਾ, ਇਹ ਕੀ ਹੁੰਦੇ ਨੇ? ਪ੍ਰਮਾਣਵਾਚਕ ਕਿਰਿਆ ਵਿਸ਼ੇਸ਼ਣ। ਅਸੀਂ ਹਰ ਰੋਜ਼ ਸੈਰ ਕਰਦੇ ਹਾਂ, ਹੁਣ ਇਹ ਕੀ ਹੈ? ਕਾਲਵਾਚਕ। ਬੁਰੀ ਸੰਗਤ ਤੋਂ ਦੂਰ ਰਹੋ, ਦੂਰ ਕੀ ਹੈ? ਸਥਾਨਵਾਚਕ ਕਿਰਿਆ ਵਿਸ਼ੇਸ਼ਣ ਹੈ। ਤਾਂ ਇਹ ਤਾਂ ਸੀਗੀਆਂ ਕਿਰਿਆ ਵਿਸ਼ੇਸ਼ਣ ਦੇ ਨਾਲ ਸੰਬੰਧਿਤ ਕੁਝ ਵਸਤੂ ਨਿਸ਼ਪੱਸ਼ਣ। ਉਮੀਦ ਕਰਦੀ ਹੈਗੀ ਹਾਂ ਤੁਹਾਨੂੰ ਜਿਹੜਾ ਹੈ ਕਿਰਿਆ ਵਿਸ਼ੇਸ਼ਣ ਦੀ ਚੰਗੀ ਤਰ੍ਹਾਂ ਸਮਝ ਲੱਗ ਗਈ ਹੋਊਗੀ, ਅਤੇ ਉਦਾਹਰਨਾਂ ਵੀ ਤੁਹਾਨੂੰ ਚੰਗੀ ਤਰ੍ਹਾਂ ਯਾਦ ਹੋ ਗਈਆਂ ਹੋਣਗੀਆਂ। ਅਤੇ ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਅਤੇ ਕਮੈਂਟ ਜ਼ਰੂਰ ਕਰਨਾ ਬੇਟੇ। ਸਭ ਤੋਂ ਵੱਧ ਜਿਹੜੀ ਹੈ ਪ੍ਰੋਬਲਮ ਇਸ ਚੈਨਲ 'ਤੇ ਇਹੀ ਆ ਕਿ ਕੋਈ ਵੀ ਬੱਚਾ ਜਿਹੜਾ ਹੈ ਆਪਣੇ ਵਿਚਾਰ ਨਹੀਂ ਦੱਸਦਾ ਕਿ ਵੀਡੀਓ ਦੇ ਵਿੱਚ ਕੀ ਕਮਜ਼ੋਰੀ ਹੈ, ਜੇ ਚੰਗੀ ਹੈ ਜਾਂ ਮਾੜੀ ਹੈ, ਕੁਛ ਤਾਂ ਦੱਸਣਾ ਚਾਹੀਦਾ ਨਾ, ਤਾਂ ਹੀ ਪਤਾ ਲੱਗੇਗਾ ਮੈਨੂੰ। ਤਾਂ ਚਲੋ ਜੋ ਵੀ ਹੈ, ਅਤੇ ਜੇਕਰ ਵੀਡੀਓ ਚੰਗੀ ਲੱਗੇ ਤਾਂ ਆਪਣੇ ਫਰੈਂਡਸ ਦੇ ਨਾਲ ਵੱਧ ਤੋਂ ਵੱਧ ਸ਼ੇਅਰ ਕਰਿਓ, ਅਤੇ ਪੰਜਾਬੀ ਮਾਨ ਬੋਲੀ ਨੂੰ ਸਮਰਪਿਤ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ। ਫਿਰ ਮਿਲਦੇ ਹੈਗੇ ਹਾਂ ਕਿਸੇ ਹੋਰ ਵਧੀਆ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਬਹੁਤ ਬਹੁਤ ਧੰਨਵਾਦ।